ਅੱਜ ਹੀ ਡਾਊਟਨਟ ਐਪ ਡਾਊਨਲੋਡ ਕਰੋ। ਡਾਊਟਨਟ 'ਤੇ ਹੋਣਗੇ ਤੁਹਾਡੇ ਸਾਰੇ 6ਵੀਂ ਤੋਂ 12ਵੀਂ ਕਲਾਸ ਦੇ ਮੈਥ, ਫਿਜ਼ਿਕਸ, ਕੈਮਿਸਟਰੀ ਅਤੇ ਬਾਇਓਲੋਜੀ ਦੇ ਡਾਊਟਸ ਦਾ ਸਫਾਇਆ, ਉਹ ਵੀ ਪੰਜਾਬੀ ਵਿੱਚ। ਬਸ ਆਪਣੇ ਪ੍ਰਸ਼ਨ ਦੀ ਫੋਟੋ ਖਿੱਚੋ, ਉਸਨੂੰ ਕ੍ਰੋਪ ਕਰੋ ਅਤੇ ਤੁਰੰਤ ਵੀਡੀਓ ਸੋਲਿਊਸ਼ਨ ਪਾਓ। ਅਤੇ ਅਜਿਹੇ ਹੀ ਹੋਰ ਵੀਡੀਓ ਦੇਖਣ ਲਈ ਡਾਊਟਨਟ ਪੰਜਾਬੀ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ। Hello everyone, question is, find 125 raised to power minus 1 upon 3. Ano tusi find out karna. Now, sanu given hai 125 raised to power minus 1 by 3 aisa nu ditta hai. Hun dekho 125 hai, onu tusi LCM kinne times lena hai? 3 times lena. ਇਹ ਯਾਦ ਰੱਖਣਾ, ਜੋ ਡਿਵਾਈਡਿਡ ਬਟੇ ਵਿੱਚ ਹੋਏਗਾ ਨਾ ਉਹਦੇ ਅਕੋਰਡਿੰਗ ਹੀ ਐਲਸੀਐਮ ਲੈਣਾ। ਹੁਣ ਦੇਖੋ 125 ਲਾਸਟ ਕੀ ਅਕਸ਼ਰ ਵਾਲਾ ਡਿਜਿਟ ਵਨਸ ਤੇ, ਦੈਟ ਇਜ 5 ਹੈ, ਤੇਰਾ ਮਤਲਬ ਹੁਣ ਹੈ 5 ਦੇ ਨਾਲ ਹੀ ਡਿਵਾਈਡ ਹੋਏਗਾ। 5 25 ਸਾ 125 ਹੁੰਦਾ, ਔਰ 5 5 25, ਔਰ 5 ਕਮ 5, ਠੀਕ ਹੈ ਜੀ। ਤੇ 125 ਨੂੰ ਹੁਣ ਅਸੀਂ ਕਿੰਨੀ ਵਾਰੀ ਲਿਖਣਾ ਮੈਂ 5 ਵਾਰੀ, ਉਹ 3 ਵਾਰੀ, 5 ਮਲਟੀਪਲਾਈ 5 ਮਲਟੀਪਲਾਈ 5 ਰੇਸ ਟੂ ਪਾਵਰ ਮਾਈਨਸ 1 ਬਟਾ 3। ਹੁਣ ਇਹ ਕਿੰਨੀ ਵਾਰੀ ਹੈ? 3 ਵਾਰੀ ਹੈ, 5 ਨੂੰ ਇਸ ਤਰ੍ਹਾਂ ਲਿਖ ਸਕਦੇ ਹੈ ਮਾਈਨਸ 1 ਬਟਾ 3 ਅਕੋਰਡਿੰਗ ਟੂ ਕੰਡੀਸ਼ਨ। ਕੰਡੀਸ਼ਨ ਦੇ ਅਕੋਰਡਿੰਗ ਹੁੰਦਾ ਹੈ a raised to power j m hoye tori bracket ek a the m raised to power n hoyega te oh kire equal hunda a the m n de equal, theek hai ji। ਹੁਣ ਇਹਨੂੰ ਅਸੀਂ ਐਸਾ ਲਿਖ ਸਕਦੇ ਹਾਂ 5 3 ਮਲਟੀਪਲਾਈ ਮਾਈਨਸ 1 ਅਪੋਨ 3। ਹੁਣ ਦੇਖੋ 3 ਉੱਪਰ ਤੇ 3 ਨੀਚੇ ਆਪਸ ਵਿੱਚ ਕੱਟੇ ਜਾਣਗੇ ਤੇ ਤੁਹਾਡਾ ਕੀ ਰਹਿ ਜਾਏਗਾ? 5 ਰੇਸ ਟੂ ਪਾਵਰ ਮਾਈਨਸ 1। ਹੁਣ ਆ ਗਿਆ ਮਾਈਨਸ। ਜਦੋਂ ਅਸੀਂ ਮਾਈਨਸ ਖਤਮ ਕਰਨਾ ਹੁੰਦਾ ਹੈ ਤੇ ਇਹ ਨੀਚੇ ਚਲਾ ਜਾਂਦਾ, ਕੀ ਬਣ ਜਾਏਗਾ? 1 ਅਪੋਨ 5 raised to power 1, ਕਿਉਂਕਿ ਇਹ ਜਦੋਂ ਮਾਈਨਸ ਖਤਮ ਕਰਨਾ ਤੇ ਨੀਚੇ ਹੋ ਜਾਏਗਾ, ਬਟੇ ਵੀ ਚਲਾ ਜਾਏਗਾ। ਤੇ 5 ਨੂੰ ਕਿੰਨੀ ਵਾਰੀ ਲਿਖਣਾ ਹੈ? 5 ਵਾਰ, 1 ਵਾਰੀ, ਦੈਟ ਇਜ 1 ਅਪੋਨ 5। ਅਥਵਾ ਚੱਲਿਆ 125 raised to power minus 1 by 3 ਦਾ ਆਨਸਰ ਕੀ ਆਇਆ? 1 ਅਪੋਨ 5, ਦੈਟ ਇਜ ਯੋਰ ਆਨਸਰ। ਥੈਂਕ ਯੂ।